Cheers! And you, cheers! Cheers, ragazzi! Oh, cheers! A Udine! Udine! Cheers Udine. In cheers Udine! In Udine. Okay. Cheers in Udine! Udine! Today we are very excited because I meet with my friend Marco. Hi Marco, how are you? जी व्यूअर्स अस्सलाम वालेकुम, क्या हाल है? ठीक ठाक है, उम्मीद करता हूँ खैरियत से होंगे। मैं भी बिल्कुल ठीक ठाक हूँ, अल्लाह ताला का बड़ी एहसान है। जनाब आप सुनाए कैसे हैं? ठीक है, खैरियत से होंगे। तो जनाब आज फिर मेरे साथ चंदू भाई हैं। चंदू तो भाई के साथ चंदू भाई क्या हाल है? ठीक है, ठीक ठाक। तो आज हम क्या करने जा रहे हैं? आज हम यूनान से आगे की स्टोरी के बारे में। जनाब आज की जो स्टोरी है बड़ी दिलचस्प है, आपने ये जरूर सुननी है, स्किप नहीं करना बिल्कुल भी। ठीक है, जो लोग ख्वाहिशमंद हैं या जिन्होंने ये डंकी लगाई है उनके लिए तो एक यादगिरी हो जाएगी, तो जो ख्वाहिशमंद है उनके लिए हेल्प हो जाएगी। क्योंकि बहुत से लोग कहते हैं कि यार अल्बानिया की तरफ से डंकी लगाते हैं, मॉन्टीनेग्रो की तरफ से लगाते हैं, क्योंकि बोस्निया और सर्बिया जो है ना यहाँ से पैसे ज्यादा लग जाते हैं, अल्बानिया से लोग खुद आ जाते हैं। तो उसके बारे में चंदू भाई से डिस्कशन करते हैं, क्योंकि चंदू भाई ने जो डंकी लगाई थी पाकिस्तान से लेके तुर्की तक तो इन्होंने पैसे दिए, फिर ग्रीस तुर्की से लेके ग्रीस तक फिर इन्होंने पेमेंट कराई, उसके बाद जो है वो ग्रीस से लेके इटली तक इन्होंने सफ़र खुद किया, बिल्कुल फ्री किसी एजेंट के बगैर किया, बगैर एजेंट के किया। ओए नाल डेंकर दूं क्या अपना पैसे लाए ने, मतलब कहना के मतलब के ए आए ने खुद ही आए ने अपने थ्रू, जिरा नाल बंदा ही ना जिरा लेके आया। तो यार को मेरी गल तो सुन ले पहले, मतलब के आ रही कहना के बिल्कुल फ्री आया भाई, जनाब ये बिल्कुल खुद आए हैं, कोई किसी एजेंट का सहारा नहीं लिया। तो एक दोस्त था इनके साथ जिसको पता था रास्तों का, जो पहले आया हुआ था। तो चंदू भाई इनका ग्रुप था तकरीबन कितने लोगों का? 18 लोगों का ग्रुप था इनका। तो इन्होंने पहले अल्बानिया गए, अल्बानिया से जना फिर मॉन्टीनेग्रो गए, मॉन्टीनेग्रो से फिर बोस्निया गए, बोस्निया से फिर उन्होंने इटली की डेंकी लगाई खुद ही। तो जो इन्हों का वही खर्चा आया था जो रास्ते में इन्होंने अपना खान पीना लिया था, चीजें वगैरह ली थी, यहाँ कुछ दिए थे अपने, हाँ, या साथ में एक जो लड़का था जिसने कहा था कि मैं टैक्सी वगैरह लगवा लूंगा या मेरे दोस्त वगैरह हैं, तो उसने मतलब जिम्मेदारी उठाई थी आगे जाकर रास्ते में। तो इन्होंने उसको जो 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 है ना वो 200-300 यूरो जो थे ना वो इन्होंने उसको दिए थे। तो बाकी ये लोकेशन पे खुद गए हैं। तो पहले आप देखे चंदू भाई की ये वीडियो, तो उसके बाद फिर बात करते हैं। जी व्यूज़, तो ये थे चंदू भाई का क्लिप जो देखा है आपने, किस तरह ये जा रहे थे वहाँ पे पहाड़ी पे चल रहे थे, और उसके अलावा जनाब ये नहा वहा रहे थे वहाँ पे, जितना भी सारा इन्होंने रास्ते में चिल मिल की थी, तो वो वीडियो आपके साथ शेयर कर दी है। तो ये चंदू भाई की वीडियो थी, तो उससे पहले भी आपने देखी होगी। तो अभी चंदू भाई से शुरू करते हैं। जी चंदू भाई, आपको ग्रीस में किस तरह ख्याल आया कि आपने अल्बानिया से गेम करनी है, बोस्निया सर्बिया मकदूनिया की तरफ से नहीं करनी? ना सब जेरे नाल है ना भाई, और इसा शुरू कर दें, आप शुरू कर दें। अस्सलाम वालेकुम व्यूअर्स, क्या हाल है? ठीक ठाक है, सेहत तबीयत कैसी है? सब अल्लाह जी ते अपना जेरा ना, तू पहले पहला पार्ट देखा होना है जेरे पीछे, और नौवां पार्ट ही दसवां पार्ट सीगा? ये 11वां पार्ट है, ये 11वां पार्ट है। तो आपने 10वां पार्ट तो देखा ही होगा। तो अब आगे की वीडियो है ना, जो सब मैसे के मेरा रास्ता है, जैसे मैं आया हूँ, सफर है, वो सब मैं आपके साथ डिस्कस करूंगा। अच्छा, तो आप सब उदो जब उतो निकले है ना, मतलब के निकलना ही अल्बानिया वालों, और जिन्होंने जिद नाल आए हैं ना, तो उसी भाई और दसिया है कि अल्बानिया वालों चलांगा मैं, उधरों लैके जावगा, उन्होंने पता ही रहा था। तो आप सब उन्होंने भी असा पैसे दिते हैं, वो अगले अगले जो जो मुल्क वरते गए हैं, जो तो आगे 300-400 हर मुल्क का उन्होंने देंदे आए। अच्छा, ये नहीं कि तोड़ उतो तक, लेकिन वो यही कि उन्होंने पता जो ही, तो बस वो चाह ही कि अं अपनी मर्जी ना तोड़ सकने हैं, या अपनी मर्जी ना बह सकने हाँ, या मतलब कि अपनी मर्जी ना सारा कुछ करना है वो नाल। बिल्कुल सही, बाकी कोई साढ़े तो प्रेशर कोई नहीं सी, ना साढ़ा पिछे कोई एजेंट सी, ना कोई नहीं, कोई ये सिस्टम नहीं सी। तो हफ साहब उन्होंने गलबात की अल्बानिया वालू जाने, तो अही कहने उन्होंने कि यार अल्बानिया वालू किधर, अही अलबा सारी दुनिया इधर जाती मॉन्टीनेग्रो, उधर सर्बिया तो मकदोनिया, इधरों पढ़ा उधर वर जाते हैं बोस्निया। अच्छा, वह बाबा जी कवे नहीं इधरों मैं लैके चलांगा, तो यकीन करो मेरे से, यही क्या चलो जी इधर चल जाने, वो दिन फिर सारी सलाह मशुरा किया बाबा जी, तो गल डन हो गई। तो उतो यूनान के बच्चे शहर याना, याना बिल्कुल है, तुसा वेख्या याना सुने सी, क्योंकि मैं भी इरादा बना रहा कि याना वाली साइड तो जरा ना वो डेंकी लावे, अगर फिर अल्बानिया बढ़ जाओगे, ये याना तो अल्बानिया का शहर है यार। नहीं नहीं, याना
ਯੂਨਾਨ ਦਾ ਸ਼ਹਿਰ, ਜਿਹੜੇ ਯੂਨਾਨ ਵਾਲੇ ਭਾਈ ਵੇਖਦੇ ਹੋ ਉਹਨਾਂ ਵੇਖ ਲੈ, ਤੂੰ ਲੋਕੇਸ਼ਨ ਤੋਂ ਵੇਖ ਲਈ ਲੁਧਿਆਣਾ, ਉਹ ਉਹਦਾ ਨੀ ਮੈਨੂੰ ਪਤਾ, ਯਾ ਨਾਨਾ ਜਿਹੜਾ ਸਟੇਸ਼ਨ ਹੈ ਨਾ ਬੱਸ ਸਟੇਸ਼ਨ, ਉੱਥੋਂ ਹੀ ਉੱਤਰਦਿਆਂ ਸਾਰੀ ਹੀ ਪੈਦਲ ਹੈ ਸੱਜੇ ਖੱਬੇ ਹੱਥ, ਜਿਹੜਾ ਨਾ ਇੰਜ ਨਿਕਲਿਆ ਸਟੇਸ਼ਨ ਤੋਂ ਖੱਬੇ ਹੱਥ ਜੰਗਲ ਸ਼ੁਰੂ ਹੋ ਜਾਂਦਾ ਪਹਾੜ ਨੇ, ਉੱਧਰ ਹੀ ਅਸੀਂ ਪਹਾੜਾਂ 'ਚ ਵੜ ਗਏ। ਤੇ ਬੜੇ ਬੜੇ ਵੱਡੇ ਪਹਾੜ, ਅੱਗੋ ਹੀ ਤੇ ਅਸਲ ਸਿਸਟਮ ਸ਼ੁਰੂ ਹੁੰਦਾ ਜਿਹੜਾ ਪਿੱਛੇ ਤੁਰਕੀ ਤੋਂ ਯੂਨਾਨ ਆਇਆ ਨਾ, ਉਹ ਬਸ ਇੱਕ ਇੰਜ ਪਿਆ ਤੇ ਤੋੜ ਲਿਆ ਤੇ ਆਪਣਾ ਸਿਸਟਮ, ਪਹਾੜੀਆਂ ਨਹੀਂ ਆਉਣ ਉਹ ਚੱਕਰ ਨਹੀਂ। ਤੇ ਜਿਹੜਾ ਅੱਗੇ ਯੂਨਾਨ ਸੇ ਤੁਰਕੀ ਸੇ ਯੂਨਾਨ ਆਤੇ ਹੋਏ ਕੋਈ ਪਹਾੜ ਨਹੀਂ, ਸਿਰਫ ਜੰਗਲਾਤ ਹੈ, ਥੋੜੇ ਥੋੜੇ ਜੰਗਲ ਨੇ, ਪੈਲੀਆਂ ਨੇ ਜਿਹਨੂੰ ਆਖਿਆ ਜਾਂਦਾ ਜ਼ਿਮੀਦਾਰੀ, ਵਰਿਆਲ ਵਰਿਆਲ ਪੰਜਾਬ ਦਾ ਹਿੱਸਾ ਸਮਝ ਲਵੋ ਉਹ ਸਿਸਟਮ ਯੂਨਾਨ ਦਾ ਬਾਰਡਰ। ਤੇ ਜਿਹੜਾ ਅੱਗੇ ਆ ਨਾ, ਅੱਗੇ ਜੰਗਲ ਨੇ ਵੱਡੇ ਵੱਡੇ ਜੰਗਲ, ਜਿਵੇਂ ਤੁਸੀਂ ਟੀਵੀਆਂ 'ਚ ਵੇਖਿਓ ਉਹ ਜਾਨਵਰ ਨੇ ਆਪਣਾ ਉਹਦੇ ਵਿੱਚ ਫਿਰਦੇ, ਉਹ ਵੱਡੇ ਵੱਡੇ ਦਰਖਤ ਉਹ ਬਣੇ ਹੁੰਦੇ ਨਾ, ਉਹ ਚੀਲ ਦੇ ਦਰਖਤ, ਚੀਲ ਐਕਸ ਕਿਤਾਬਾਂ ਤੇ ਵੀ ਬਣੇ ਹੁੰਦੇ ਨੇ, ਇੱਥੇ ਵੀ ਉਹ ਹੋ ਗਿਆ ਉਹ ਵਾਲਾ, ਜੋ ਉਹ ਇੱਕ ਹੁੰਦੇ ਨੇ ਸੁੱਕੇ ਜੇ ਆਪਣਾ, ਉਹਦੇ ਨਾ ਇੰਜਾਂ ਕੰਡੇ ਉਹਦੇ ਨਾਲ ਲੱਗੇ ਹੁੰਦੇ ਨੇ, ਉਹ ਬੜੇ ਆ, ਉਹ ਬੜੇ ਇੱਥੇ ਇੰਜਾਂ ਬੜੇ ਮੇਰੇ ਨਿਸ਼ਾਨ ਹੋਣੇ ਨੇ, ਉਹ ਬੜੇ ਵੱਜਦੇ ਆ, ਮਤਲਬ ਕਿ ਉਹਨਾਂ ਦੇ ਆਹ ਹੀ ਜੰਗਲਾਤ ਜਿਹੜੇ ਅਸਲ ਹੁੰਦੇ ਨਾ ਜੰਗਲ, ਉਹ ਜੰਗਲ ਸੀ। ਤੇ ਯਾ ਨਾਨੇ ਗਏ, ਯਾ ਨਾਨੇ ਉਹ ਅਸੀਂ ਤੁਰੇ ਤੇ ਅਸੀਂ ਤੁਰ ਪਏ, ਇਸ ਟਾਈਮ ਨਾਲ ਅਸੀਂ ਪਹੁੰਚੇ, ਮਤਲਬ ਕਿ ਪਿਛਲੇ ਟਾਈਮ ਕੋਈ 3-4 ਵਜੇ ਅਸੀਂ ਗੱਡੀ ਤੋਂ ਉਤਰੇ, ਅਤੇ ਉਸੇ ਟਾਈਮ ਅਸੀਂ ਆਪਣਾ ਸਫ਼ਰ ਸ਼ੁਰੂ ਕਰਤਾ ਪੈਦਲ ਹੀ, ਅਸੀਂ ਪਹਾੜਾਂ 'ਤੇ ਜੂਹ ਚੜ੍ਹਨਾ ਸੀ। ਉੱਥੋਂ ਦੇ ਨਿਕਲੇ ਕੋਈ ਨਾ ਸ਼ਾਮ ਦਾ ਟਾਈਮ ਹੋਣ ਵਾਲਾ ਸੀ ਮਗਰਬ ਦਾ, ਅਤੇ ਅਸੀਂ ਰੋਡ 'ਤੇ ਚੜ੍ਹ ਗਏ, ਮਤਲਬ ਕਿ ਰੋਡ ਕ੍ਰਾਸ ਕਰਕੇ ਪਰਲੇ ਪਾਸੇ ਪਿਆ ਸੀ ਅਤੇ ਉੱਥੇ ਜਾਣਾ, ਮੇਨ ਰੋਡ ਸੀਗਾ, ਅਤੇ ਅਸੀਂ ਕੋਈ 2-2.5 ਘੰਟੇ ਉੱਥੇ ਤੁਰੇ ਹਾਂ, ਇਹਦੇ ਨਾਲ ਵੱਧ ਤੁਰੇ ਹੋਵਾਂਗੇ, ਬੜੀ ਸਪੀਡ 'ਚ 18 ਜਣੇ ਅਸੀਂ ਗਏ ਹਾਂ, ਅਸੀਂ ਟੁੱਟਦੇ ਰਹੇ ਜੂਹਾਂ 'ਚ ਰੋਡ 'ਤੇ ਚੜ੍ਹੇ ਹਾਂ, ਅਸੀਂ ਫੜ ਕਿਤੇ ਅਸੀਂ ਉੱਥੇ ਯਾ ਨਾ ਨਹੀਂ ਫੜ ਕਿਤੇ, ਯੂਨਾਨ ਵਾਲਿਆਂ ਨੂੰ ਪਕੜ ਲਿਆ, ਆਹੋ ਯੂਨਾਨ ਵਾਲਿਆਂ ਫੜ ਲਿਆ, ਯੂਨਾਨ ਵਾਲਿਆਂ ਫੜ ਲਿਆ, ਉਹਨਾਂ ਸਾਨੂੰ ਸੈਰ 'ਤੇ ਲਾਇਆ, ਉਹਨਾਂ ਵੀ ਸਾਡੇ ਵਿੱਚੋਂ ਦੋ ਬੰਦਿਆਂ ਕੋਲ ਖੜਤੀਆਂ ਸੀ, ਉਹਨਾਂ ਜਿਹੜੇ ਖੜਤੀਆਂ ਦੇ ਬੰਦੇ ਉਹਨਾਂ ਨੂੰ ਵਾਪਸ ਘੱਲਦਾ, ਉੱਥੋਂ ਹੀ ਉਹਨਾਂ ਪੈਦਲ ਹੀ ਵਾਪਸ ਘੱਲਿਆ, ਉਹਨਾਂ ਕਿਹਾ ਜਾਓ ਉੱਥੋਂ ਸਟੇਸ਼ਨ ਤੋਂ ਟਿਕਟ ਲਵੋ ਕਿਨੇ ਜਾਓ। ਅੱਛਾ, ਅਤੇ ਸਾਨੂੰ ਉਹਨਾਂ ਫੜਿਆ ਗੱਡੀ ਦੇ ਵਿੱਚ ਪਾਇਆ, ਆਪਣਾ ਤਲਾਸ਼ੀ ਤਲੂਸ਼ੀ ਲਈ, ਅਤੇ ਯਾ ਨਾਨੇ ਅੱਗੇ ਅਲਬਾਨੀਆ ਬਾਰਡਰ ਦੇ ਉੱਤੇ ਉਹਨਾਂ ਦੀ ਚੌਂਕੀ ਹੈ, ਹੌਲੀ ਮਤਲਬ ਕਿ ਯੂਨਾਨ ਵਾਲਿਆਂ ਦਾ ਇੱਕ ਜੇਲ੍ਹ ਜੀ, ਉਹਦਾ ਮੈਨੂੰ ਨਾਮ ਭੁੱਲ ਗਿਆ ਵੇ, ਪਿੰਡ ਦਾ ਨਾਮ ਹੀ ਹੁੰਦਾ, ਅਤੇ ਉੱਥੇ ਉਹਨਾਂ ਨੇ ਜਿਹੜਾ ਨਾ ਡੱਕੀ ਰੱਖਿਆ, ਜਿਵੇਂ ਜੇਲ੍ਹ ਨਹੀਂ ਹੁੰਦੀ, ਜੇਲ੍ਹ ਬੈਰਕਾਂ ਬਣੀਆਂ ਹੁੰਦੀਆਂ ਨੇ ਅਤੇ ਜੇਲ੍ਹਾਂ ਦੇ ਵਿੱਚ ਡੱਕੇ ਹੁੰਦੇ ਨੇ ਬੰਦੇ ਇੰਜ, ਉਹਨਾਂ ਫਿਰ ਉੱਥੇ ਤਲਾਸ਼ੀ ਲਈ, ਸਾਰਾ ਆਪਣਾ ਚੈੱਕ ਸ਼ੈੱਕ ਕੀਤਾ, ਅਤੇ ਚੋਰ ਸਾਹਿਬ 1 ਮਹੀਨਾ ਮੈਂ ਉੱਥੇ ਜੇਲ੍ਹ ਕੱਟੀ, ਪੂਰਾ 1 ਮਹੀਨਾ ਉੱਥੇ ਜੇਲ੍ਹ ਕੱਟੀ ਪਹਿਲਾਂ। ਅੱਛਾ ਜੀ, ਯੂਨਾਨ ਵਾਲੇ 'ਚ? ਯੂਨਾਨ 'ਚ ਹੀ, ਉੱਥੇ ਹੀ ਫਰਕ, ਅਤੇ ਜਿੱਦਣ ਨਿਕਲੇ ਉੱਦਣ ਹੀ ਫਰਕ, ਅਤੇ ਕਿਉਂਕਿ ਯਾ ਨਾਨੇ ਤੋਂ ਅਲਬਾਨੀਆ ਦਾ ਸਫ਼ਰ ਬਹੁਤ ਮੁਸ਼ਕਲ ਹੈ, ਬਹੁਤ ਔਖਾ ਸਫ਼ਰ ਹੈ, ਕਿਉਂਕਿ ਉੱਥੋਂ ਤੱਕ ਬਾਰਡਰ ਤੱਕ ਜਾਂਦੇ ਹੀ ਨਾ, ਮੈਂ ਅਸੀਂ ਪਹੁੰਚਿਆ 1 ਹਫ਼ਤੇ ਦੇ ਵਿੱਚ ਬਾਰਡਰ 'ਤੇ, ਯਾ ਨਾਨੇ ਤੋਂ ਅਲਬਾਨੀਆ, ਉਹ ਲੋਕੇਸ਼ਨ ਤਾਂ ਵੇਖ ਲਓ ਬੜੀ ਨੇੜੇ ਨੇੜੇ ਲੱਗਦਾ ਵੇ, ਪਹਾੜ ਚੜ੍ਹਨੇ ਲੈਣੇ, ਪਹਾੜ ਬੜੇ ਜੇ ਨੇ, ਮੈਂ ਨਾ ਇੰਜ ਪਹਾੜ ਚੜ੍ਹ ਜਾਣਾ ਅਤੇ ਉਹਨੂੰ ਲੈਂਦਿਆਂ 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 ਪੂਰਾ ਦਿਨ ਲੰਘ ਜਾਣਾ, ਅਤੇ ਆਹ ਨਹੀਂ ਕਿ ਇੰਜ ਮਸਾਂ ਜਿਵੇਂ ਅਸੀਂ ਸਕੂਨ ਹੈ ਤੋੜਨੇ ਆ ਲੈਂਦੇ ਪਏ, ਨਹੀਂ ਉਹ ਇੱਧਰੋਂ ਇੰਜ ਟਾਹਣੀ ਫੜੀ, ਇੱਧਰੋਂ ਇੰਜ ਫੜੀਏ, ਉਹ ਫੜ ਫੜ ਕੇ ਲੈਣੀ ਅਤੇ ਫੜ ਫੜ ਕੇ ਚੜ੍ਹਨਾ, ਉਹ ਵੀਡੀਓ ਮੇਰੇ ਕੋਲ ਹੋਣੀ ਆਪ ਸਭ, ਤੁਹਾਨੂੰ ਵੀਡੀਓ ਲਾਉਣੀ, ਮੈਂ ਤੁਹਾਨੂੰ ਵੀਡੀਓ ਦਿਆਂ, ਉਹ ਇੰਜ ਹੀ ਪਹਾੜ ਦੇ ਚੜ੍ਹਦੇ ਤਸਵੀਰਾਂ ਨੇ, ਜੇ ਤਸਵੀਰਾਂ ਮੇਰੇ ਕੋਲ ਪਈਆਂ ਵੀਡੀਓ ਮੈਂ ਤੇਲੋ ਤੁਹਾਨੂੰ ਜਿਹੜਾ ਸ਼ੋਅ ਕਰ, ਉਹ ਆਪ ਸਭ ਜਿਹੜਾ ਨਾ ਮਤਲਬ ਕਿ ਜੰਗਲ ਜੰਗਲਾਤ ਹੀ ਇਸ ਤਰ੍ਹਾਂ ਦਾ, ਪਹਾੜ ਹੀ ਪਹਾੜ, ਉਦੋਂ ਯਾ ਨਾਨੇ ਤੋਂ ਅਲਬਾਨੀ ਆਉਣਾ ਬਹੁਤ ਮੁਸ਼ਕਲ, 1 ਹਫ਼ਤੇ ਤੋਂ ਵੱਧ ਟਾਈਮ ਲੱਗ ਜਾਂਦਾ, ਉਹ ਵੀ ਉਹ ਆ ਸਕਦਾ ਜਿਹਨੂੰ ਲੋਕੇਸ਼ਨ ਸਹੀ ਟਣਾ ਟਨ ਚਲਾਣੀ ਆਉਂਦੀ, ਰਸਤੇ ਪਹਾੜਾਂ ਤੋਂ ਤਾਂ ਪੈ ਨਹੀਂ ਬਣੇ ਹੋਏ, ਜੰਗਲਾਤ ਕੱਟਦੇ ਨੇ ਜਿਹੜੇ ਉਹਨਾਂ ਰਸਤੇ ਬਣਾਏ ਹੁੰਦੇ, ਜਿਵੇਂ ਕੋਈ ਕੋਈ ਜੰਗਲ ਇੰਜ ਦੇ ਰਸਤੇ ਕੋਈ ਨਹੀਂ ਜੇ, ਕੋਈ ਹੈ ਝੂਠ ਫਰੇਬ ਹੈ, ਉਹ ਇਹ ਪੇ ਉਦੋਂ ਹੀ ਲੱਭਣੇ ਨੇ ਜਦੋਂ ਤੁਸਾਂ ਕਿ ਸਹੀ ਪੱਧਰੀ ਜਗ੍ਹਾ 'ਤੇ ਜਾਣਾ ਵੇ, ਜਾਂ ਤੁਸਾਂ ਅਗਲੇ ਮੁਲਕ ਵੜਨਾ ਵੇ, ਜਾਂ ਪਿਛਲੇ ਮੁਲਕ ਤੁਸੀਂ ਜਾਂਦੇ ਹੋ ਸੜਕੋ ਸੜਕ ਜਾਂਦੇ ਹੋ, ਜਾ ਹੀ ਨਹੀਂ ਸਕਦੇ, ਕਿਵੇਂ ਜਾਵਾਂਗੇ, ਪਹਿਲੀ ਗੱਲ ਤਾਂ ਜਦੋਂ ਤੁਸੀਂ ਯਾ ਨਾਨੇ ਨੂੰ ਨਿਕਲਣਾ ਸੜਕ ਮੇਨ ਸੜਕ ਜਾਂਦੀ ਸਿੱਧੀ ਇਮੀਗ੍ਰੇਸ਼ਨ ਅਲਬਾਨੀਆ ਦੇ ਵਿੱਚ, ਉਹ ਇਮੀਗ੍ਰੇਸ਼ਨ ਦੇ ਨਾਲ ਨਾਲ ਜਾਣਾ ਹੁੰਦਾ, ਤੋ ਇਮੀਗ੍ਰੇਸ਼ਨ ਦੇ ਨਾਲ ਨਾਲ ਜੇ ਤੁਸੀਂ ਜਾਣਾ ਨਾ ਥੋੜ੍ਹਾ ਜਿਹਾ, ਤੁਸੀਂ ਅਕਸਰ ਗੱਡੀ 'ਤੇ ਸਫ਼ਰ ਕੀਤਾ ਹੈ ਕੋਇਟੇ ਵਾਲੀਆਂ, ਜਿੱਧਰ ਵੀ ਤੁਸੀਂ ਜਾਂਦੇ ਹੋ ਤੁਹਾਡੇ ਨਾਲ ਪੈਲੀਆਂ ਹੁੰਦੀਆਂ ਇੰਝ ਪਾਰ ਬਣ ਜਾਂਦੇ, ਮੈਂ ਜਿਵੇਂ ਕਿ ਇੰਝ ਜਾਂਦੇ ਹਾਂ ਵੀ ਅਸੀਂ, ਅਤੇ ਨਾਲ ਪੈਲੀਆਂ ਨੇ ਜਾਂਦੇ ਜਾਂਦੇ ਮੁੱਕ ਜਾਂਦੀਆਂ ਪੈਲੀਆਂ, ਪੇ ਮੁੱਕ ਜਾਂਦੇ ਨੇ, ਹਰ ਝਾੜ ਬਾੜ ਸਭ ਮੁੱਕ ਜਾਂਦਾ, ਅਤੇ ਅੱਗੋਂ ਆ ਜਾਂਦੇ ਨੇ ਪਹਾੜ, ਹੁਣ ਸਾਡਾ ਹਾਂ ਜਾਣਾ ਵੇ ਇੰਝ ਇਮੀਗ੍ਰੇਸ਼ਨ ਦੇ ਨਾਲ ਜਾਣਾ ਵੇ, ਰੋਡ ਦੇ ਨਾਲ ਨਾਲ ਜਾਣਾ, ਅਤੇ ਰੋਡ ਦੇ ਨਾਲ ਹੁਣ ਜਾ ਹੀ ਨਹੀਂ ਸਕਦੇ, ਰੋਡ 'ਤੇ ਚੜ੍ਹਾਂਗੇ ਫੜੇ ਜਾਵਾਂਗੇ, ਅਤੇ ਰੋਡ ਦੇ ਨਾਲ ਪਿਆ ਕੋਈ ਨਹੀਂ ਪਹਾੜ ਹੈ, ਉਹ ਫਿਰ ਮਜਬੂਰਨ ਦੇ ਨਾਲ ਪਹਾੜ ਚੜ੍ਹਨਾ ਪੈਂਦਾ, ਉਹ ਪਹਾੜ ਚੜ੍ਹਨਾ ਵੇ ਇੰਝ ਜਾ ਰਹੇ ਹਾਂ, ਇੱਧਰ ਇਮੀਗ੍ਰੇਸ਼ਨ ਇੱਧਰ ਅਸੀਂ ਜਾ ਰਹੇ, ਨਹੀਂ ਤਾਂ ਕਈ ਵਾਰੀ ਹੁੰਦਾ ਕਿ ਇੱਥੋਂ ਤੁਸੀਂ ਫਾਸਲਾ ਰੱਖਣਾ ਵੇ, ਤੇ ਤੁਸੀਂ ਆਹ ਆਹ ਤੁਹਾਡੀ ਲੋਕੇਸ਼ਨ ਹੈ, ਆਹ ਇਮੀਗ੍ਰੇਸ਼ਨ ਰੋਡ ਹੈ, ਤੇ ਤੁਸੀਂ ਉੱਧਰ ਜਾਂਦੇ ਪਏ ਹੋ, ਬਿਲਕੁਲ ਇਸ ਲਈ ਇੰਜ ਹੁੰਦਾ ਵੇ, ਇੰਜ ਵੀ ਜਾਣਾ ਪੈਂਦਾ, ਤੇ ਉਹ ਕਦੀ ਇੰਜ ਨੂੰ ਤੇ ਕਦੀ ਇੰਜ ਨੂੰ ਕਰਕੇ ਜਾਣਾ ਪੈਂਦਾ, ਤੇ ਪਹਾੜਾਂ ਦੇ ਉੱਤੇ ਜਾਈਏ ਨਾ
ਫੁੱਲ ਪਹਾੜ ਦੇ ਉੱਤੇ ਚੜ ਜਾਈਏ ਤੇ ਤੁਹਾਨੂੰ ਗੱਡੀਆਂ ਦਿਸਣਗੀਆਂ ਰਾਤ ਨੂੰ। ਉਹਦੇ ਉੱਤੇ ਉਹਨਾਂ ਗੁੰਮ ਸੜਕਾਂ ਵੀ ਬਣਾਈਆਂ ਨੇ ਬਹੁਤ ਉੱਧਰ। ਮੈਂ ਨਾਭ ਸਾਹਿਬ ਅੱਲਾ ਨਾ ਕਰੇ ਜੇ ਤੁਹਾਡਾ ਚੱਕਰ ਲੱਗੇ ਨਾ ਲੱਗੇ ਚੰਗੀ ਗੱਲ ਹੈ ਕਿ ਉਹ ਨਾ ਉਹਨਾਂ ਨੇ ਉੱਥੇ ਐਸੀਆਂ ਸੜਕਾਂ ਬਣਾਈਆਂ ਕਿ ਅਚਾਨਕ ਤੁਸੀਂ ਜਾਂਦੇ ਹੋ ਨਾ ਪਹਾੜਾਂ ਦੇ ਉੱਤੇ ਤੇ ਤੁਹਾਨੂੰ ਨੀ ਪਤਾ ਚੱਲਣਾ ਕਿ ਸੜਕ ਆ ਗਈ। ਅੱਛਾ ਉਹ ਸੜਕ ਦਾ ਵੀ ਟੋਟਾ ਜਿਹਾ ਹੋਣਾ ਵੇ ਇੰਜ ਪੱਕੀ ਸੜਕ ਪਹਾੜ ਦੇ ਉੱਤੇ ਉਹ ਨਾ ਟੋਟਾ ਜਿਹਾ ਬਣਾਇਆ ਵੇ ਤੇ ਉਹ ਤੁਸੀਂ ਪਾਰ ਕੀਤਾ ਵੇ ਤੇ ਉਹ ਪਤਾ ਨੀ ਹੁਣ ਇੱਥੇ ਗੱਡੀ ਖਲੋਤੀ ਉੱਥੇ ਖਲੋਤੀ ਕੋਈ ਸਮਝ ਨੀ ਉੱਥੇ ਹੁੰਦੀ ਹੈ। ਤੇ ਉਹ ਤੇ ਇੱਕ ਗੱਲ ਹੈ ਜੇ ਪੁਲਿਸ ਪਵੇ ਕੋਈ ਵੀ ਬੰਦਾ ਪਵੇ ਇਹਨਾਂ ਦਾ ਬੰਦਾ ਲੱਭਦਾ ਨੀ ਬੰਦਾ ਗਾਇਬ ਹੋ ਸਕਦਾ ਇੱਕ ਮਿੰਟ। ਅੱਜ ਜਿਵੇਂ ਤੁਸੀਂ ਮੇਰੇ ਕੋਲ ਖਲੋਤੇ ਹੋ ਮੈਂ ਖਲੋਤਿਆਂ ਖਲੋਤਿਆਂ ਮੈਂ ਤਾਂ ਗਾਇਬ ਹੋ ਸਕਦਾ ਕਿਉਂਕਿ ਉਹ ਹੈ ਹੀ ਪਹਾੜ ਦੇ ਜੰਗਲ ਹੀ ਜਕਦਮ ਇੰਜ ਥੋੜਾ ਜਿਹਾ ਹੋਣਾ ਤੁਸੀਂ ਗੁਆਚ ਗਏ ਤੇ ਪੁਲਿਸ ਵਾਲੇ ਲਾਈਟਾਂ ਮਾਰਦੇ ਰਹਿਣਗੇ। ਪਹਿਲੀ ਗੱਲ ਤੇ ਉੱਥੇ ਫੜਦੇ ਬਹੁਤ ਘੱਟ ਨੇ ਕਿਉਂਕਿ ਪਹਾੜੀ ਹੈ ਤੇ ਉਹਦੇ ਤੇ ਉੱਥੇ ਜਾਂਦੇ ਕੋਈ ਹੋਣਾ ਐਡੀ ਸਖਤੀ ਨਹੀਂ ਹੈ ਬੰਦਾ ਕੋਹ ਹੋਇਆ ਸਖਤੀ ਕੋਈ ਨਹੀਂ ਆਇਆ ਉਧਰ। ਪਹਿਲੀ ਗੱਲ ਜਾਂਦੀ ਉਹ ਜਾਂਦਾ ਵੇ ਜਿਹਨੂੰ ਅਸੀਂ ਕਿ ਸਾਡੇ ਵਰਗੇ ਮਾਰੇ ਪੈਸੇ ਨਾ ਹੋਣ ਉਹਨੇ ਜਾਂ ਜਾਂ ਉਹ ਜਾਂਦਾ ਜਿਹਨੂੰ ਲੋਕੇਸ਼ਨ ਚਲਾਣੀ ਹੁੰਦੀ ਹੈ ਤੇ ਕੋਈ ਉਹ ਮਸਾਂ ਕਿ ਆਂਦਾ ਚੱਲ ਤੁੱਕਾ ਲਾ ਹੀ ਲਈ ਜਿਵੇਂ ਤੁਸੀਂ ਆਂਦੇ ਸਾਡੀ ਸਲਾਹ ਬਣੀ ਇਹ ਸਨਾਂ ਸਲਾਹ ਕਿਸੇ ਦੀ ਜੇ ਬਣ ਜਾਵੇ ਤੇ ਉਹ ਆਉਂਦਾ ਭੁੱਲ ਭੁਲੇਖੇ ਨਹੀਂ ਤੇ ਨਹੀਂ। ਅੱਛਾ ਤੇ ਸਾਡੇ ਨਾਲ ਯਾ ਨਾਨੇ ਜੇਲ੍ਹ ਦੇ ਵਿੱਚ ਰਹੇ ਮੁੰਡੇ ਉਹ ਵੀ ਉੱਧਰ ਹੀ ਅਲਬਾਨੀਆ ਜਾਂਦੇ ਹਨ ਮੇਰਾ ਖਿਆਲ ਹੈ ਕੋਈ 18 to 20 ਜਣੇ ਉਹ ਹਨ ਉਹਨਾਂ ਵਿੱਚੋਂ ਸਾਡੇ ਵਿੱਚੋਂ ਵੀ ਅਸੀਂ 18 ਜਣੇ ਹਨ ਜਿੱਦਾਂ ਅਸੀਂ ਛੁੱਟੇ ਹਾਂ ਇੱਕ ਮਹੀਨਾ ਜੇਲ੍ਹ ਕੱਟ ਕੇ ਉਹਨਾਂ ਯਾ ਨਾਨੇ ਅੱਡੇ 'ਤੇ ਲਿਆ ਕੇ ਛੱਡਿਆ ਉਹਨਾਂ ਕਿਹਾ ਥੀਨੇ ਜਾਓ ਅਤੇ ਉਹ ਵੀ ਮੁੰਡੇ ਸਾਡੇ ਤੋਂ ਇੱਕ ਦਿਨ ਪਹਿਲਾਂ ਛੁੱਟ ਗਏ ਲੇਕਿਨ ਉਹਨਾਂ 'ਚੋਂ ਇੱਕ ਬੰਦਾ ਵੀ ਅੱਗੇ ਨਹੀਂ ਆਇਆ। ਅੱਛਾ ਜੀ ਸਾਰੇ ਵਾਪਸ ਥੀਨੇ ਗਏ ਹਾਂ ਉਹਨਾਂ ਕਿਹਾ ਇੱਧਰ ਜਾਣਾ ਹੀ ਨਹੀਂ ਅਲਬਾਨੀਆ ਆਹਾਂ ਜਾਣਾ ਤੇ ਉੱਧਰ ਮਕਦੋਨੀਆ ਜਾਵਾਂਗੇ ਸਰਬੀਆ ਜਾਵਾਂਗੇ। ਅੱਛਾ ਅਤੇ ਜਿਹੜੇ ਸਾਡੇ 18 ਹਨ ਸਾਡੇ 18 ਦੋ ਹਿੱਸਿਆਂ 'ਚ ਉਹਨਾਂ ਛੱਡੇ ਹਨ ਠੀਕ ਇੱਕ ਦਿਨ ਉਹਨਾਂ 8 ਛੱਡੇ ਸੀ ਅਤੇ ਬਾਕੀ ਉਹਨਾਂ ਅਗਲੇ ਦਿਨ ਛੱਡੇ ਤੇ ਸਾਡੇ 8 ਮੁੰਡੇ ਜਿਹੜੇ ਹਨ ਉਹ ਵਾਪਸ ਹੀ ਨਹੀਂ ਚਲੇ ਗਏ। ਅੱਛਾ ਅਸੀਂ 10 ਜਣੇ ਰਹਿ ਗਏ ਤੇ ਆਹਾਂ ਦੱਸਾਂ ਸਲਾਹ ਬਣਾਈ ਕਿ ਅੱਗੋਂ ਬਾੜਫਾਂ ਨੇ ਫਲਾਂ ਨੇ ਫਿਰ ਜਾਵਾਂਗੇ ਫਿਰ ਆਵਾਂਗੇ ਫਿਰ ਪੈਸੇ ਫਲਾਂ ਢੀਂਗ ਉੱਥੇ ਜੇਲ੍ਹ 'ਚ ਬੈਗ ਸਾਰਾ ਹਿਸਾਬ ਕਿਤਾਬ ਲਾਇਆ ਆ ਕੇ ਅੱਗੇ ਹੀ ਜਾਣਾ। ਇੱਕ ਮਹੀਨਾ ਪੂਰਾ ਉੱਥੇ ਰਹਿ ਜੇਲ੍ਹ ਇੱਕ ਮਹੀਨਾ ਪੂਰਾ ਬਾਬਾ ਜੀ ਉੱਥੇ ਰਹੇ ਹਾਂ ਉਹ ਜੇਲ੍ਹ ਦਾ ਵੇ ਤੂੰ ਜੇਲ੍ਹ ਇੰਜ ਬੈਰੰਗ ਜੀ ਬਣੀ ਲੰਮੀ ਜੀ। ਅੱਛਾ ਉਹਨਾਂ ਅੰਦਰ ਵਾਰਿਆ ਵੇ ਉਹਦੇ ਦਰਵਾਜ਼ੇ ਦੇ ਵਿੱਚ ਨਾ ਉਹਨਾਂ ਮੋੜਾ ਜਿਹਾ ਕੱਢਿਆ ਉਹਨੇ ਫਿਰ ਉਹਨਾਂ ਵੇ ਦਿਹਾੜੀ ਦੇ ਵਿੱਚ 2 ਵਾਰੀ ਉੱਥੇ ਮਿਸੀ ਮੈਰੀ ਵੀ ਚੱਲਦੀ ਹੈ ਕੁੜੀ ਆ ਵੀ ਉਹ ਨਾ ਉਹ ਜਿਹੜਾ ਵੇ ਨਾ ਉਹਨੇ ਫਿਰ ਉਹਨਾਂ ਵੇ ਬਾਜ਼ਾਰੀ ਵਾਸਤੇ ਬਾਜ਼ਾਰੀ ਜੇ ਕਿਸੇ ਨੇ ਮੰਗਵਾਉਣੀ ਕੋਈ ਬਾਹਰੋਂ ਸ਼ੈ ਕਾਫੀ ਕੋਈ ਖਾਣ ਪੀਣ ਕੋਈ ਸਰਫ ਕੱਪੜੇ ਧੋਣੇ ਉਰਾਂ ਆਪਣਾ ਉਹ ਲਿਆ ਕੇ ਦਿੰਦੇ ਤੇ ਰਾਤੀ 10 ਵਜੇ ਤੋਂ ਬਾਅਦ ਉਹ ਬੈਰਗਾਂ ਦੇ ਜਿਹੜੇ ਬੂਹੇ ਨੇ ਨਾ ਬੰਦ ਕਰ ਛੱਡਦੇ ਦਿਨੇ 6 ਵਜੇ ਆਉਂਦੇ ਨੇ ਸਾਰੀਆਂ ਬੈਰਗਾਂ ਦੇ ਬੂਹੇ ਉਹਨਾਂ ਖੋਲ ਜਾਣੇ ਕਿ ਮਤਲਬ ਤੁਸੀਂ ਸਾਰੇ ਆਪੇ ਚ ਬਹਿ ਗੱਪ ਸ਼ੱਪ ਲਾ ਸਕਦੇ ਹੋ ਤੇ ਰਾਤੀ 10 ਵਜੇ ਤੋਂ ਬਾਅਦ ਸਾਰੇ ਬੰਦੇ ਇੱਕ ਬੈਰਗ ਦੇ ਵਿੱਚ ਕਿੰਨੇ 4 ਬੰਦੇ ਰੱਖਦੇ ਤੇ ਕਿੰਨੀਆਂ 1, 2, 3, 4, 7, 8 ਬੈਰਗਾਂ ਹਨ ਤੇ ਇਹਦੇ ਨਾਲ ਵੱਧ ਹੋਏ ਉਹ ਪਿੱਛੇ ਵੀ ਗਲੀ ਜੀ ਬਣੀ ਹੁੰਦੀ ਸੀ ਉਹਦਾ ਮੈਨੂੰ ਉਹ ਏਦਾਂ ਕੋਈ ਉੱਥੇ ਹੀ ਰਹੀਦਾ ਸੀ ਆਪਣੇ ਕਮਰੇ 'ਚ ਤੇ ਆਪਣਾ ਉੱਥੇ ਹੀ ਇੰਨੀ ਕੁ ਜਗ੍ਹਾ ਸੀ ਉਹ ਵੇਖ ਵੇ ਜੇਲ੍ਹਾਂ ਤੇ ਵੇਖ ਵੇ ਉਹ ਸਲਾਖਾਂ ਤੇ ਕੰਧਾਂ ਅੱਕ ਗਏ ਹਾਂ ਉੱਥੇ ਮੈਂ ਕੰਧ ਉੱਤੇ ਆਪਣਾ ਨਾਂ ਵੀ ਲਿਖ ਕੇ ਆਇਆ ਅੱਛਾ ਉੱਥੇ ਮੈਂ ਆਪਣਾ ਨਾਂ ਵੀ ਲਿਖਿਆ ਚੰਦੂ ਮਹਿਰ ਠੀਕ ਤੇ ਫਿਰ ਉਦੋਂ ਹੀ ਨਿਕਲੇ ਤੇ ਉਸੇ ਦਿਨ ਹੀ ਜਿੱਦਣ ਨਿਕਲੇ ਆ ਨਾ ਰਾਤ ਨੂੰ ਨਾ ਮਗਰ ਟਾਈਮ ਸਾਨੂੰ ਜੇਲ੍ਹ ਚੋਂ ਕੱਢ ਕੇ ਰਿਹਾ ਕੀਤਾ ਉਹਨਾਂ ਕਹਿੰਦਾ ਤੇ ਉਸੇ ਰਾਤ ਨੂੰ ਅਸੀਂ ਇੱਕ ਉੱਥੇ ਯਾਰ ਦੋਸਤ ਸਾਡੇ ਨਾਲ ਹੀ ਜਿਹੜਾ ਫੜਿਆ ਗਿਆ ਉੱਥੇ ਉਹਦੇ ਘਰ ਚਲੇ ਗਏ ਉਹਨੇ ਕਿਹਾ ਸਾਡੇ ਘਰ ਆ ਜਾਓ ਤੇ ਰੋਟੀ ਪਾਣੀ ਖਾਇਆ ਜੇ ਤੇ ਕੱਲ੍ਹ ਜਾਂ ਜਦੋਂ ਤੁਹਾਡੀ ਸਲਾਹ ਬਣੀ ਨਿਕਲ ਜੇ ਸਲਾਹ ਉਸ ਦਿਨ ਹੀ ਲੇਕਿਨ ਫਿਰ ਉਹਨੇ ਧੱਕਾ ਕੀਤਾ ਇੱਕ ਤੁਰ ਗਏ ਉਹਦੇ ਨਾਲ ਉਹ ਜਾ ਕੇ ਰਹਿ ਚ ਰੋਟੀ ਪਾਣੀ ਖਾਧੀ ਉੱਥੇ ਆਪਣੇ ਮੋਬਾਈਲ ਚਾਰਜ ਕੀਤੇ ਪਾਵਰ ਬੈਂਕ 7, 8, 10 ਪਾਵਰ ਬੈਂਕ ਲਏ ਉਹ ਪਾਵਰ ਬੈਂਕ ਆਪਣਾ ਚਾਰਜ ਕੀਤੇ ਲੀਡਾਂ ਸੈੱਟ ਕੀਤੀਆਂ ਪੂਰਾ ਰੈਡੀ ਕਰਕੇ ਸੈਟਅਪ ਬਣਾਇਆ ਸੈਟਅਪ ਬਣਾ ਕੇ ਫਰੈਸ਼ ਫਰੂਸ਼ ਹੋ ਕੇ ਸਮਾਨ ਫਿਰ ਨਵੇਂ ਸੀ ਤਾਜ਼ਾ ਲਿਆ ਜਿਹੜਾ ਲਿਆ ਉਹ ਜੀ ਬੁਸ ਬਸ ਗਿਆ ਲੇਕਿਨ ਖਾਧਾ ਉਹ ਵੀ ਵਿੱਚ ਹੀ ਰਿਹਾ ਸੀ ਉਹ ਵੀ ਕੁਝ ਫਿਰ ਉਧਰੋਂ ਨਿਕਲੇ ਉਹਦੇ ਘਰੋਂ ਹੀ ਪੈਦਲ ਕੋਠੇ ਤੋਂ ਉਤਰੇ ਤੇ ਤੋਰ ਅਲਬਾਨੀਆ ਪੈਦਲ ਆਇਆ ਬਾਰਡਰ ਤੋਰ ਕਿੰਨਾ ਚਿਰ ਲੱਗ ਗਿਆ ਚੋਰੀ ਸਾਨੂੰ ਹਫ਼ਤਾ ਸਵਾ ਹਫ਼ਤਾ ਲੱਗ ਗਿਆ ਮਤਲਬ ਕਿ 11-12 ਦਿਨ ਨਹੀਂ ਉਹਦੇ ਘਰ 'ਚ ਨਿਕਲ ਗਏ ਆਹੋ ਉਹਦੇ ਘਰੋਂ ਨਿਕਲ ਕੇ ਅਲਬਾਨੀਆ ਬਾਰਡਰ ਤੱਕ ਆਹ ਬਾਰਡਰ ਹੈ ਨਾ ਬਾਰਡਰ ਆਹ ਪਾਰ ਕਰਕੇ ਅਲਬਾਨੀਆ ਦੇ ਵਿੱਚ ਦਾਖਲ ਹੋਣਾ ਉੱਥੋਂ ਤੱਕ ਸਾਨੂੰ 12 ਦਿਨ ਲੱਗ ਗਿਆ ਮਤਲਬ ਕਿ ਪਹਾੜ ਹੀ ਪਹਾੜ ਨੇ ਬੰਦਾ ਮਰ ਜਾਂਦਾ ਬੰਦਾ ਕਹਿੰਦਾ ਯਾਰ ਜਾਣਾ ਹੀ ਨਹੀਂ ਰਹਿ ਨਹੀਂ ਦਿਓ ਸਾਨੂੰ ਲੋੜ ਹੀ ਨਹੀਂ ਇਸ ਤਰ੍ਹਾਂ ਦਾ ਉੱਥੇ ਬੰਦਾ ਹੋ ਜਾਂਦਾ ਏਡਾ ਖਤਰਨਾਕ ਕਿਉਂਕਿ ਅਸੀਂ ਆਪ ਵੀ ਇੰਜ ਕਹਿੰਦੇ ਹਾਂ ਕਿ ਨਹੀਂ ਆਹ ਜਾਣਾ ਹੀ ਨਹੀਂ ਤੂੰ ਵਾਪਸ ਚੱਲ ਉਹ ਫਿਰ ਜੋ ਅੱਲਾ ਨੂੰ ਮਨਜ਼ੂਰ ਸੀਗਾ ਫਿਰ ਅਸੀਂ ਫਿਰ ਉਹ ਟਰਾਈ ਲਾਈ ਜਿੱਥੇ ਅਸੀਂ ਫੜੇ ਗਏ ਫਿਰ ਅਸੀਂ ਉੱਥੋਂ ਹੀ ਉਸੇ ਚੌਂਕੀ ਦੇ ਕੋਲ ਉਹਦੀ ਫਿਰ ਅਸੀਂ ਨੰਗੇ ਜਿੱਥੇ ਜੇਲ੍ਹ ਕੱਟੀ ਸੀ ਉਹਦੇ ਕੋਲ ਉਹਦੀ ਫਿਰ ਅਸੀਂ ਨੰਗ ਕੇ ਆਏ ਤੇ ਫਿਰ ਜੂੰ ਅਲਬਾਨੀਆ ਪਹੁੰਚੋ ਉਹਦਾ ਕੋਈ ਟੈਕਸੀ ਵਾਲਾ ਵਾਕਫ ਚੌਂਕੇ ਲਈ ਫੜ ਲੈਂਦੇ ਤੁਸੀਂ ਕੀ ਆਖਣਾ ਸੀ ਸਾਡੇ ਕੋਲ ਉਹਨੂੰ ਖੜਤੀ ਸੀ ਉਹਨਾਂ ਸਾਨੂੰ ਖੜਤੀ ਦਿੱਤੀ
ਮੈਂ ਕਿਹਾ ਸ਼ਾਇਦ ਹੋ ਸਕਦਾ ਤੁਸੀਂ ਉਹਨਾਂ ਨੂੰ ਆਖੋ ਕਿ ਯਾਰ ਸਾਡਾ ਦਿਲ ਨਹੀਂ ਲੱਗਾ ਨਹੀਂ ਨਹੀਂ ਹੁਣ ਉਹਨਾਂ ਮਾਰਨਾ ਹੀ ਸਾਨੂੰ ਨਾ ਕਹਿ ਕੇ ਇਕੱਲੇ ਉਹਨਾਂ ਕਿਹਾ ਜੇ ਵਾਪਸ ਇੱਧਰ ਆਏ ਫੜੇ ਗਏ ਤਾਂ ਤੁਹਾਨੂੰ ਮਾਰਾਂਗੇ ਤੇ ਦੂਜਾ ਤੁਹਾਡੇ ਕੋਲ ਖੜਤੀ ਵੀ ਲਿੱਤੀ ਜਾਏਗੀ ਤੇ ਹੋ ਸਕਿਆ ਤੇ ਰਿਪੋਰਟ ਵੀ ਕਰਤਾ ਜਾਏ। ਅੱਛਾ ਇਹ ਉਹਨਾਂ ਸਾਰਾ ਕੁਛ ਸਾਨੂੰ ਕਹਿ ਕੇ ਇਕੱਲਿਆ ਤੇ ਜਿਹੜੀ ਖੜਤੀ ਦਿੱਤੀ 6 ਮਹੀਨੇ ਦੀ ਖੜਤੀ ਸੀਗੀ 6 ਮਹੀਨੇ ਦੀ ਖੜਤੀ ਲੱਭਦੀ ਆ ਠੀਕ ਆ। ਮੈਂ ਕਹਿੰਦਾ ਜਿਹਨੂੰ ਖੜਤੀ ਦੀ ਲੋੜ ਹੋਵੇ ਉਹ ਤੇ ਜਾ ਫਰਾਈ ਤੋਂ ਖੜਤੀ ਲੈਂਦੇ ਨੇ ਤੇ ਵਾਪਸ ਆਜੂ ਜਾਣਾ ਨੇ ਤਾਂ ਸਹੀ ਗੱਲ ਹੈ। ਉਹ ਖੜਤੀ ਲਈ ਉਹਨੇ ਕਿਹਾ ਜੀ ਉਹ ਸਾਡੇ ਫਿਰ ਜਿਹੜੇ 8 ਮੁੰਡੇ ਉਹਨੇ ਜਾ ਕੇ ਚਿੱਟੇ ਕਾਰਡ ਬਣਵਾਏ ਹੱਥੀ ਨੇ ਬਣ ਜਾਂਦੇ ਆ ਉਹ ਸਾਰੇ ਫਿਰ ਜਜ਼ੀਰੇ ਤੁਰ ਗਏ ਤੇ ਉਹ ਬਾਬਾ ਜੀ ਇਸ ਤਰ੍ਹਾਂ ਕਰ ਗਏ ਨਾ ਸਿਸਟਮ। ਅਸੀਂ ਖੜਤੀਆਂ ਜੇਬ 'ਚ ਧਰੀਆਂ ਅਲਬਾਨੀਆ ਜਦੋਂ ਅਸੀਂ ਪਹੁੰਚੇ ਆ ਨਾ ਉੱਥੇ ਫਿਰ ਆਜ਼ਾਦ ਪਾ ਲਈਆਂ ਚੋਰ ਸਾਹਿਬ। ਉੱਥੋਂ ਫਿਰ 12 ਦਿਨਾਂ ਬਾਅਦ ਅਲਬਾਨੀਆ ਬਾਰਡਰ ਤੇ ਰਾਤੀ 2 ਵਜੇ ਦਾ ਟਾਈਮ ਸੀਗਾ ਉਹਦਾ ਜਿਹੜਾ ਅੱਗੇ ਟੈਕਸੀ ਵਾਲਾ ਵਾਕਫ ਸੀ ਨਾ ਉਹਨੇ ਆਖਿਆ ਕਿ ਰਾਤੀ 2 ਵਜੇ ਤੁਸੀਂ ਬਾਰਡਰ ਕ੍ਰਾਸ ਕਰਨਾ ਤੇ ਅੱਗੇ ਮੈਂ ਗੱਡੀ ਲੈ ਖਲੋਤਾ ਵਾਂ ਤੇ ਤੁਸੀਂ ਜੇ ਰਹਿਣਾ ਤੁਹਾਨੂੰ ਮੈਂ ਅੱਗੋਂ ਰਿਸੀਵ ਕਰਾਂਗਾ ਤੇ ਅੱਗੇ ਜਿੱਥੇ ਕਹੋ ਕਿ ਛੱਡ ਆਵਾਂਗਾ ਹੋਟਲ 'ਚ ਜਾਂ ਤੁਸੀਂ ਪੁਲਿਸ ਥਾਣੇ ਜਾਣਾ ਜਾਂ ਤੁਸੀਂ ਕੈਂਪ 'ਚ ਜਾਣਾ ਜਿੱਥੇ ਵੀ ਜਾਣਾ ਉਹਦਾ ਹੀ ਉਹਨਾਂ ਨਾਲ ਹੀ ਕੋਈ ਉਹਦੀ ਡਿਸਕਸ ਸੀ ਅਸੀਂ ਨਹੀਂ ਜਾਣਦੇ ਉਹਨੂੰ ਤੇ ਉਹ ਰਾਤੀ 2 ਵਜੇ ਅਸੀਂ ਆਹ ਬਾਰਡਰ ਏ ਸਾਨੂੰ ਨਹੀਂ ਪਤਾ ਅਸੀਂ ਬਾਰਡਰ ਦੇ ਉੱਤੇ ਖਲੋਤੇ ਹਾਂ ਕਿਉਂਕਿ ਉਹ ਜੰਗਲ ਏ ਤੈਨੂੰ ਪਤਾ ਵੇ ਉਹ ਜੰਗਲ ਦਾ ਸਿਸਟਮ ਨਹੀਂ ਪਤਾ ਚੱਲਦਾ ਇੰਜੀ ਲੋਕੇਸ਼ਨ ਤੇ ਪਤਾ ਚੱਲਣਾ ਕਿ ਬਾਰਡਰ ਪਾਰ ਵਿੱਚ ਸੜਕ ਲਾਉਣੀ ਹੈ ਛੋਟਾ ਕੋਈ ਸੜਕ ਨਹੀਂ ਕੁਝ ਨਹੀਂ ਇੰਜੀ ਅੱਲਾ ਦੀ ਕਸਮ ਏਡਾ ਏਡਾ ਘਾਉ ਗਿਆ ਸੀ ਜਿਹਦੇ ਵਿੱਚ ਉਹਨਾਂ ਦੇ ਡਰ ਲੱਗਦਾ ਸੀ। ਅੱਛਾ ਜੀ ਉਹ ਜਿਹੜਾ ਨਾ ਸਿਸਟਮ ਚੋਰੀ ਉਥੋਂ ਦੀ ਫਿਰ ਬਾਰਡਰ ਦੇ ਖਲੋਤੇ ਫਿਰ ਉਹਨੂੰ ਫੋਨ ਕੀਤਾ ਕਿ ਜੇ ਰਹਿਣਾ ਆਪਣਾ ਹੁਣ ਅਸੀਂ ਇਸ ਜਗ੍ਹਾ ਤੇ ਖਲੋਤੇ ਹਾਂ ਉਹਨੇ ਸਾਨੂੰ ਕਿਹਾ ਕਿ 2:40 ਤੇ ਤੁਸੀਂ ਬਾਰਡਰ ਪਾਰ ਕਰਨਾ। ਅੱਛਾ ਕਿਉਂਕਿ ਮੋਬਾਈਲ 'ਚੋਂ ਚੱਲਦਾ ਸੀ ਹਰ ਸਿਸਟਮ ਚੱਲਦਾ ਸੀ ਉੱਥੇ ਬੈਠੇ ਰਹੇ ਤੇ ਫਿਰ ਅਸੀਂ ਉੱਥੇ ਸੁੱਤੇ ਹਾਂ ਕੋਈ ਅੱਧਾ ਪੌਣਾ ਘੰਟਾ ਸੁੱਤੇ ਬਾਰਡਰ ਪਾਰ ਕਰਕੇ ਨਹੀਂ ਨਹੀਂ ਬਾਰਡਰ ਤੋੜ ਲਈ ਸਾਈਡ ਤੇ ਕਿਉਂਕਿ ਅਸੀਂ ਉਹਦੇ ਕਹਿਣ ਮੁਤਾਬਕ ਜਾਣਾ ਸੀ ਜੂੰ ਟਾਈਮ ਹੋਇਆ ਅਸੀਂ ਬਾਰਡਰ ਦੇ ਉੱਤੇ ਬਾਰਡਰ ਪਾਰ ਮੈਂ ਕਿ 10-15 ਮਿੰਟਾਂ ਦੇ ਫਾਸਲੇ 'ਚ ਅਸੀਂ ਬੈਠੇ ਹਾਂ ਬਿਲਕੁਲ ਉੱਤੇ ਲੋਕੇਸ਼ਨ ਉਹਨੇ ਦਿੱਤੀ ਸੀ ਕਿ ਤੁਸੀਂ ਇਸ ਜਗ੍ਹਾ ਤੋਂ ਬਾਰਡਰ ਪਾਰ ਉਹਨੇ ਲੋਕੇਸ਼ਨ ਦਿੱਤੀ ਕਿ ਇਸ ਜਗ੍ਹਾ ਤੋਂ ਬਾਰਡਰ ਪਾਰ ਕਰਨਾ ਜੇ ਤੇ ਇੱਥੇ ਹੋਣਾ ਤੇ ਉਹ ਇੰਜ ਦਾ ਕੋਈ ਕੰਮ ਹੋਏ ਨਾ ਲੋਕੇਸ਼ਨ ਵੀ ਨਹੀਂ ਫਿਰ ਲੱਭਦੀ ਲੋਕੇਸ਼ਨ ਦੇ ਉਹ ਕਹਿੰਦਾ ਜੀ ਇੱਧਰ ਆਓ ਇੱਧਰ ਕਹਿੰਦਾ ਜੀ ਉੱਧਰ ਜਾਓ ਲੇਕਿਨ ਸ਼ੁਕਰ ਹੈ ਉਹ ਬੰਦੇ ਨੇ ਜੇ ਰਹਿਣਾ ਬੰਦਾ ਠੀਕ ਲੱਭ ਗਿਆ ਉਦੋਂ ਸਾਨੂੰ ਉਦੋਂ ਪੁਲਿਸ ਵੀ ਪੈ ਗਈ ਰਾਤ ਟਾਈਮ ਉੱਤੇ ਨਾ ਪਹਾੜਾਂ ਦੇ ਉੱਤੇ ਉਹਨਾਂ ਦੂਰਬੀਨ ਲਾਈ ਪਤਾ ਤੁਸੀਂ ਪਾਕਿਸਤਾਨ ਤੇ ਇੰਡੀਆ ਦੇ ਬਾਰਡਰ ਦੇ ਵਿੱਚ ਉਹ ਦੂਰਬੀਨ ਜਿਹੀ ਲੱਗੀ ਹੁੰਦੀ ਉਹ ਲਾਈਟਾਂ 'ਚ ਘੁੰਮਦੀ ਉਹ ਲਾਈਟ ਅਲਬਾਨੀਆ ਬਾਰਡਰ ਦੇ ਉੱਤੇ ਘੁੰਮਦੀ ਆ। ਅੱਛਾ ਜੀ ਸਹੀ ਗੱਲ ਹੈ ਉਹ ਅਲਬਾਨੀਆ ਬਾਰਡਰ ਦੇ ਉੱਤੇ ਲਾਈਟ ਘੁੰਮਦੀ ਬਿਲਕੁਲ ਸਹੀ ਉਹਦੇ ਕੋਲ ਬਚਣਾ ਬਹੁਤ ਮੁਸ਼ਕਲ ਹੁੰਦਾ ਜੀ। ਨਾਜ਼ਰੀਨ ਇਹ ਚਾਂਦੂ ਭਾਈ ਕੀ ਸਟੋਰੀ ਜੋ ਹੈ ਉਹ ਆ ਗਈ ਗ੍ਰੀਸ ਸੇ ਅਲਬਾਨੀਆ ਐਂਟਰੀ ਕੀ ਔਰ ਜਹਾਂ ਪੇ ਵੀ ਆ ਕੇ ਇਨਕੋ ਦੁਬਾਰਾ ਪੁਲਿਸ ਜੋ ਹੈ ਵੋ ਉਸਨੇ ਪਕੜਨੇ ਕੀ ਕੋਸ਼ਿਸ਼ ਕੀ